ਜੀ ਫਾਦਰ ਕੇਜੂ ਜੀ, ਤੁਸੀਂ ਇਸ ਚਰਚ ਦੇ ਫਾਦਰ ਹੋ ਅਤੇ ਅੱਜ ਕ੍ਰਿਸਮਿਸ ਦਾ ਤਿਉਹਾਰ ਹੈ, ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਕ੍ਰਿਸਮਿਸ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਸਾਡੇ ਸੁਣਨ ਦੇ ਦੇਖਣ ਵਾਲਿਆਂ ਨੂੰ? ਪ੍ਰਭੂ ਯਿਸੂ ਮਸੀਹ ਸਾਡੇ ਵਾਸਤੇ ਇਸ ਦੁਨੀਆ ਵਿੱਚ ਆਇਆ ਜੀ, ਨਾ ਸਿਰਫ ਸਾਡੇ ਵਾਸਤੇ ਸਾਰੀ ਦੁਨੀਆ ਵਾਸਤੇ ਆਇਆ ਜੀ, ਇਸ ਦੁਨੀਆ ਵਿੱਚ ਸ਼ਾਂਤੀ ਅਤੇ ਪਿਆਰ ਦਾ ਪੈਗਾਮ ਲੈ ਕੇ ਆਇਆ ਜੀ। ਪ੍ਰਭੂ ਯਿਸੂ ਮਸੀਹ ਇੱਕ ਖਾਸ ਐਸਾ ਵਿਅਕਤੀ ਹੈ ਜੋ ਪਿਤਾ ਕਾ ਬੇਟਾ ਹੈ, ਪਿਤਾ ਈਸ਼ਵਰ ਕਾ ਇਕਲੌਤੇ ਬੇਟਾ ਹੈ ਜੀ, ਅਤੇ ਬੇਟੇ ਹੋਣੇ ਦੇ ਨਾਤੇ ਉਹ ਪਿਤਾ ਦੇ ਸਭ ਕੁਛ ਸਾਡੇ ਵਾਸਤੇ ਵਿਚਾਵਰ ਕੀਤੇ ਜੀ, ਅਤੇ ਸਾਨੂੰ ਪਿਤਾ ਕੋਲ ਲੈ ਜਾਣਾ ਚਾਹੁੰਦੇ ਜੀ। ਉਹ ਰਿਸ਼ਤਾ ਪਿਤਾ ਦੇ ਨਾਲ, ਖੁਦਾ ਦੇ ਨਾਲ ਸਾਡਾ ਰਿਸ਼ਤਾ ਹੈ, ਉਹਨੂੰ ਕੀ ਕਰਨਾ, ਪਾਪ ਦੇ ਕਾਰਨ ਜਿਹੜਾ ਚੁੱਕਾ ਸੀ ਉਹਨੂੰ ਕੀ ਕਰਨ ਵਾਸਤੇ ਵੀ ਇਸ ਵਾਸਤੇ ਆਏ ਨੇ, ਅਤੇ ਸਾਰਿਆਂ ਵਾਸਤੇ ਖੁਸ਼ੀ ਅਤੇ ਆਨੰਦ ਲੈ ਕੇ ਆਏ ਨੇ। ਪਵਿੱਤਰ ਆਤਮਾ ਦੇ ਵਰਦਾਨਾਂ ਨਾਲ ਵੀ ਇਸ ਵਾਸਤੇ ਹਰੇਕ ਨੂੰ ਭਰ ਦਿੰਦਾ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਨੂੰ ਇੱਕ ਵਾਰੀ ਫਿਰ ਮੀਡੀਆ ਵੱਲੋਂ, ਸਮੂਹ ਸੰਸਾਰ ਭਰ ਵਿੱਚ ਕ੍ਰਿਸਮਸ ਦਾ ਤਿਉਹਾਰ ਜੋ ਮਨਾਇਆ ਜਾ ਰਿਹਾ ਹੈ ਉਹਨਾਂ ਵੱਲੋਂ ਵੀ ਵੈਰੀ ਵੈਰੀ ਹੈਪੀ ਕ੍ਰਿਸਮਸ ਐਂਡ ਮੈਰੀ ਕ੍ਰਿਸਮਸ ਟੂ ਯੂ ਕਹਿੰਦਾ ਵਾਂ। ਬਹੁਤ ਬਹੁਤ ਧੰਨਵਾਦ ਆਪਣਾ। ਥੈਂਕ ਯੂ ਵੈਰੀ ਮਚ।